ਅਸਲਾਮ ਵਾਲੇਕੁਮ ਜੀ, ਉਮੀਦ ਕਰਦੇ ਸਭ ਠੀਕ ਠਾਕ ਹੋਣਗੇ, ਖੈਰ ਖਰੀਅਤ ਦੇ ਨਾਲ ਹੋਣਗੇ। ਤੁਹਾਡੇ ਆਪਣੇ ਚੈਨਲ ਪੰਜਾਬ ਦਾ ਸਟੇਸ਼ਨ ਤੇ ਫਿਰ ਤੋਂ ਇੱਕ ਵਾਰੀ ਸਵਾਗਤ ਕਰਦੇ ਆ। ਮੈਂ ਮੁਹੰਮਦ ਅਰਸਲਾਨ ਅੱਜ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਜਾ ਰਿਹਾ। ਇਹ ਜਿਹੜੀ ਵੀਡੀਓ ਆ ਖਾਸ ਕਰ ਜ਼ਿਮੀਦਾਰਾਂ ਵਾਸਤੇ ਬਣਾ ਰਿਹਾ ਵਾ, ਜਿਹੜੇ ਪੰਜ ਪੰਜ ਤਿੰਨ ਤਿੰਨ ਚਾਰ ਚਾਰ ਮੁਰੱਬਿਆਂ ਦਾ ਜ਼ਿਮੀਦਾਰਾ ਕਰਦੇ ਪਏ ਆ, ਔਰ ਉਹਨਾਂ ਵਾਸਤੇ ਬਹੁਤ ਖਾਸ ਹੋਣ ਵਾਲੀ ਵੀਡੀਓ, ਕਿਉਂਕਿ ਪਿੱਛੇ ਤੁਸੀਂ ਮੇਰੇ ਜਿੱਦਾਂ ਦੇਖ ਰਹੇ ਆ ਇੱਕ ਸੋਲਰ ਪੈਨਲ ਲੱਗਾ, ਸੋਲਰ ਪੈਨਲ ਤੇ ਟੂਅਲ ਲਾਇਆ ਹੋਇਆ। ਇਹਦਾ ਰਿਵਿਊ ਮੈਂ ਬਾਅਦ ਚੋਂ ਦਿੰਦਾ, ਪਹਿਲੇ ਇੱਕ ਮੋਟੀ ਜਿਹੀ ਗੱਲ ਕਰਦਾ ਕਿ ਇੱਕ ਜਿਹੜਾ ਤਿੰਨ ਚਾਰ ਮੁਰੱਬੇ ਦਾ ਜ਼ਿਮੀਦਾਰ ਆ ਟੂਅਲ ਉਹਨੇ ਲਾਇਆ ਹੋਇਆ ਆਪਣਾ, ਉਹ ਟੂਅਲ ਦੇ ਮਹੀਨੇ ਦਾ ਤਕਰੀਬਨ 6-7 ਲੱਖ ਰੁਪਇਆ ਬਿੱਲ ਆਉਂਦਾ ਵਾ, ਔਰ ਉਹਦੇ ਨਾਲੋਂ ਬਿਹਤਰ ਇਹ ਆ ਕਿ ਇੱਕ ਇੱਦਾਂ ਦਾ ਸੋਲਰ ਪਲਾਂਟ ਲਾਇਆ ਜਾਵੇ ਔਰ ਉਹਦੇ ਤੇ ਟੂਅਲ ਚਲਾਇਆ ਜਾਵੇ, ਤਾਂ ਕਿ ਇੱਕੋ ਵਾਰੀ ਨਾ ਬਿੱਲਾਂ ਵਾਲੇ ਮਾਮਲੇ ਤੋਂ ਜਾਨ ਛੁੱਟ ਜਾਵੇ। ਤੇ ਆਜੋ ਮੈਂ ਤੁਹਾਨੂੰ ਇਹਦਾ ਰਿਵਿਊ ਕਰਵਾਉਂਦਾ ਵਾ। ਇਹਦੇ ਵਿੱਚ ਨਾ ਲੱਗੀਆਂ ਹੋਈਆਂ ਵਾ 42 ਪਲੇਟਾਂ। ਉਹ ਹੁਣ ਇੱਕ ਅੱਛਾ ਜੀ, ਮੈਂ ਤੁਹਾਨੂੰ ਦੱਸਦਾ ਵਾਂ ਕਿ ਇਹਦੇ ਵਿੱਚ 42 ਪਲੇਟਾਂ ਲੱਗੀਆਂ ਹੋਈਆਂ ਔਰ ਦੇਖਣ ਨੂੰ ਕਾਫੀ ਵੱਡਾ ਵਾ। ਜਿੰਨੇ ਵੀ ਮੈਂ ਯੂਟਿਊਬ ਤੇ ਜਾਂ ਕਿਤੇ ਹੋਰ ਜਗ੍ਹਾ ਤੇ ਦੇਖੇ ਆ, ਲੱਗੇ ਦੇਖੇ ਆ, ਛੋਟੇ ਲੱਗੇ ਦੇਖੇ ਆ, ਔਰ ਇਹਦੀ ਫਾਊਂਡੇਸ਼ਨ ਔਰ ਇਹ ਜਿਹੜਾ ਪੈਨਲ ਆ, ਇਸ ਟਾਈਮ ਚੀਚਾ ਉਤਨੀ ਦੇ ਏਰੀਏ ਦੇ ਵਿੱਚ ਮੈਂ ਖੜਾ ਵਾਂ, ਚੀਚਾ ਉਤਨੀ 50 ਆਲਾਪੁਰ ਉਸ ਏਰੀਏ ਦੇ ਵਿੱਚ ਖੜਾ ਵਾਂ, ਔਰ ਇਹ ਮੈਂ ਦੇਖਣ 'ਚ ਬਹੁਤ ਵੱਡਾ ਪੈਨਲ ਲੱਗ ਰਿਹਾ ਵਾ ਔਰ ਮਾਸ਼ਾਅੱਲਾ ਬਹੁਤ ਜ਼ਬਰਦਸਤ ਪੈਨਲ ਲੱਗਾ ਵਾ। ਆਜੋ ਮੈਂ ਤੁਹਾਨੂੰ ਲਾਗਿਓ ਜਾ ਕੇ ਦਿਖਾਉਂਦਾ ਔਰ ਇਹਦੀ ਫਾਊਂਡੇਸ਼ਨ ਦੇ ਬਾਰੇ, ਜਿਹੜੀ ਇਹਦਾ ਥੱਲੇ ਬਣਾਇਆ ਵਾ, ਬੇਸ ਬਣਾਈ ਹੈ ਨਾ, ਉਹਦੀ ਗੱਲ ਕਰਦੇ ਹਾਂ ਪਹਿਲੇ। ਅਕਸਰ ਜਿਹੜੇ ਤੁਸੀਂ ਦੇਖੇ ਹੋਣਗੇ ਜਿਹੜੇ ਪੈਨਲ ਲੱਗੇ ਨਾ, ਉਹ ਇੱਦਾਂ ਦੀ ਫਾਊਂਡੇਸ਼ਨ ਤੁਸੀਂ ਅੱਜ ਪਹਿਲੀ ਵਾਰੀ ਦੇਖ ਰਹੇ ਹਾਂ ਔਰ ਬੜੇ ਕਾਬਲ ਇੰਜੀਨੀਅਰ ਨੇ ਬਣਾਈ ਆ, ਉਸ ਇੰਜੀਨੀਅਰ ਦਾ ਵੀ ਤੁਹਾਡਾ ਰਿਵਿਊ ਕਰਵਾਵਾਂਗੇ। ਲੇਕਿਨ ਮੈਂ ਗੱਲ ਕਰਨ ਲੱਗਾ ਫਾਊਂਡੇਸ਼ਨ ਦੇ ਬਾਰੇ, ਜਿਹੜੀ ਆਹ ਚੀਜ਼ ਬਣਾਈ ਆ ਨਾ ਜੀ, ਇਹ ਇੱਦਾਂ ਦੀ ਚੀਜ਼ ਕਿਤੇ ਉਹ ਘੱਟ ਦੇਖੀ ਹੋਣੀ ਆ ਤੁਸੀਂ। ਅਕਸਰ ਮੈਂ ਦੇਖਿਆ ਇੱਕ ਜਗ੍ਹਾ ਤੇ ਬਣਾਇਆ ਹੋਇਆ, ਉਹਦੇ ਵਿੱਚ ਸਿਰਫ ਕੀ ਸੀ ਦਰਮਿਆਨ ਦੇ ਵਿੱਚ ਲਾਉਂਦੇ ਆ ਇੱਕ ਪੈਪ ਜਾਂ, ਔਰ ਉਹਦੇ ਉੱਤੇ ਸੋਲਰ ਪੈਨਲ ਟਿਕਾ ਦਿੰਦੇ ਆ। ਹਨੇਰੀ ਆਉਂਦੀ ਆ, ਮੀਂਹ ਆਉਂਦਾ, ਤੂਫਾਨ ਆਉਂਦਾ ਨਾ, ਤੇ ਅਕਸਰ ਉਹ ਉੜ ਵੀ ਜਾਂਦਾ। ਹੁਣ ਇਸ ਫਾਊਂਡੇਸ਼ਨ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆ ਦੇਖਣ ਵਾਲੇ ਨੂੰ ਵੀ ਮਜ਼ਾ ਆਏਗਾ ਕਿ ਇਹ ਫਾਊਂਡੇਸ਼ਨ ਜਿਹੜੀ ਬਣਾਈ ਆ, ਬੇਸ ਬਣਾਈ ਆ, ਬਿਲਕੁਲ ਇਸ ਟਾਈਮ ਬਹੁਤ ਜ਼ਬਰਦਸਤ ਆ। ਇਹਦੇ ਵਿੱਚ ਕੋਈ ਹਨੇਰੀ ਦਾ ਕੋਈ ਇੱਦਾਂ ਦਾ ਹੋਵੇ ਨਾ ਅਮਕਾਨ, ਮੇਰਾ ਨਹੀਂ ਖਿਆਲ ਕਿ ਇਹ ਕਿਤੇ ਵੀ ਡੋਲੇਗੀ ਬਿਲਡਰ, ਇਹ ਜਿਹੜੀ ਬਣਾਈ ਆ ਫਾਊਂਡੇਸ਼ਨ। ਤੁਹਾਨੂੰ ਮੈਂ ਦੱਸਦਾ ਕਿ ਇਹ ਨਾ ਇੱਦਾਂ ਰਾਊਂਡ ਮਿੰਟਾਂ 'ਚ ਇੱਕ ਸਕਿੰਟ ਦੇ ਵਿੱਚ ਮਾੜਾ ਜਿਹਾ ਧੱਕਾ ਚਾਹੀਦਾ ਹੁੰਦਾ ਇਹਨੂੰ, ਇਹ ਘੁੰਮ ਜਾਂਦਾ ਵਾ, ਜਿੱਦਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਚੱਲ ਰਿਹਾ ਹੋਣਾ ਵਾ ਘੁੰਮਦਾ ਹੋਇਆ, ਠੀਕ ਹੈ। ਸਭ ਤੋਂ ਪਹਿਲੇ ਮੈਂ ਇਹਦੀ ਫਾਊਂਡੇਸ਼ਨ ਦੀ ਗੱਲ ਕਰਦਾ, ਉਹ ਜਿਹੜਾ ਮੇਨ ਇਹਨਾਂ ਨੇ ਨਾ ਲਾਇਆ ਉਹਦੇ ਵਿੱਚ ਅੰਦਰ ਬੈਰੰਗ ਲਾਏ ਹੋਏ ਆ ਔਰ ਥੱਲੇ ਕਾਫ਼ੀ ਡੂੰਘੀ ਫਾਊਂਡੇਸ਼ਨ ਕੀਤੀ ਲੱਗਦੀ ਆ, ਔਰ ਜਿਹੜੇ ਉਸ ਤੋਂ ਬਾਅਦ ਵਿੱਚ ਜਿਹੜਾ ਆਹ ਇੱਥੋਂ ਲੈ ਕੇ ਉੱਥੇ ਤੀਕਰ ਜਿਹੜਾ ਇਹਨੂੰ ਕੰਟਰੋਲ ਕਰਨ ਵਾਲਾ ਵਾ, ਉਹ ਆਹ ਚੀਜ਼ਾਂ ਵਾ, ਜਿੱਦਾਂ ਨਹੀਂ ਐਕਸਪੈਂਸ਼ਨ ਬ੍ਰਿਜ ਅਕਸਰ ਲੋਕਾਂ ਨੇ ਦੇਖੇ ਹੋਣੇ ਆ, ਜਿੱਦਾਂ ਲੰਡਨ ਬ੍ਰਿਜ ਆ ਉਹਦੇ ਲੱਗੀਆਂ ਹੋਈਆਂ ਵਾ ਕੇਬਲਾਂ ਦੇ ਨਾਲ ਨਾ ਹੈਂਗ ਕੀਤਾ ਹੋਇਆ ਬ੍ਰਿਜ ਨੂੰ, ਇਸੇ ਤਰ੍ਹਾਂ ਇੱਥੋਂ ਆਹ ਸਟੀਲ ਪਾਇਆ ਹੋਇਆ ਵਾ ਔਰ ਸਟੀਲ ਦੇ ਨਾਲ ਉੱਥੇ ਤੀਕਰ ਹੈਂਗ ਕੀਤਾ ਹੋਇਆ ਵਾ, ਉੱਥੋਂ ਸਾਰਾ ਵਜ਼ਨ ਉੱਥੋਂ ਚੱਕਿਆ ਹੋਇਆ ਵਾ, ਇਸ ਚੀਜ਼ ਦਾ ਸਾਰਾ ਜਿਹੜਾ ਵਜ਼ਨ ਆ ਨਾ ਜੀ ਉੱਥੇ ਗਿਆ ਹੋਇਆ ਇਸ ਜਗ੍ਹਾ ਤੇ। ਔਰ ਇਹ ਜਿਹੜਾ ਕੰਮ ਆ ਪਰਸਨਲੀ ਤੌਰ ਮੈਨੂੰ ਤਾਂ ਬਹੁਤ ਪਸੰਦ ਆਇਆ ਵਾ, ਬਾਕੀ ਅਸੀਂ ਰਿਵਿਊ ਕਰਾਵਾਂਗੇ ਇੱਕ ਦੋ ਬੰਦਿਆਂ ਦੇ, ਤੁਹਾਨੂੰ ਜਿਹਨੇ ਇਹ ਫਾਊਂਡੇਸ਼ਨ ਬਣਾਈ ਆ ਉਹਦਾ ਵੀ ਤੁਹਾਨੂੰ ਰਿਵਿਊ ਕਰਵਾਵਾਂਗੇ, ਠੀਕ ਹੈ ਨਾ ਜੀ। ਅੱਛਾ ਜੀ, ਬਾਕੀ ਸਾਰੀ ਗੱਲਬਾਤ ਹੋ ਗਈ ਸੀਗੀ, ਪਲੇਟਾਂ ਬਾਰੇ ਵੀ ਗੱਲਬਾਤ ਪਲੇਟਾਂ ਦੀ ਰਹਿੰਦੀ ਆ ਥੋੜ੍ਹੀ ਜਿਹੀ, ਲੇਕਿਨ ਪਲੇਟਾਂ ਦੇ ਬਾਰੇ ਮੈਂ ਇਹ ਕਹਾਂਗਾ ਕਿ ਜਿਹੜੀ ਆ ਬਿਜਲੀ ਤੇ ਪਾਣੀ ਕੱਢਦਾ ਟੂਅਲ ਔਰ ਮਤਲਬ ਉਹਨਾਂ ਦਾ ਕੰਪੈਰੀਜ਼ਨ ਮੈਂ ਕਰਕੇ ਦਿਖਾਉਂਦਾ, ਮੇਰੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਟੂਅਲ ਪਾਣੀ ਕੱਢਣ ਦਿਆ ਇਸ ਟਾਈਮ 10:15 ਵਜੇ ਦਾ ਟਾਈਮ ਆ, ਔਰ ਇਸ ਟਾਈਮ ਦੇ ਮੁਤਾਬਕ ਤੇ ਟੂਅਲ ਇੰਨਾ ਪਾਣੀ ਕੱਢਣ ਦਿਆ ਵਾ, ਜੇ 1-2 ਜਾਏਗਾ 1-2 ਵਜੇ ਦਾ ਟਾਈਮ ਹੋਏਗਾ ਤਾਂ ਸਮਝੋ ਫਿਰ ਕਿੰਨਾ ਪਾਣੀ ਕੱਢਦਾ ਹੋਏਗਾ। ਔਰ ਇਹ ਮੈਂ ਕਹਿੰਦਾ ਜ਼ਿਮੀਦਾਰ ਵਾਸਤੇ ਇੱਕੋ ਵਾਰੀ ਪੈਸਾ ਲਾਉਣਾ ਨਾ ਜਿਹੜਾ ਵਾ ਉਹ ਵਾਰੇ ਆ, ਔਰ ਬਹੁਤ ਫਾਇਦੇਮੰਦ ਆ ਇਹ ਚੀਜ਼, ਇੱਕ ਵਾਰੀ ਪੈਸੇ ਲਾਓ ਔਰ ਸੋਲਰ ਪੈਨਲ ਤੇ ਚਲਾਓ।
ਅੱਛਾ ਜੀ, ਬਾਕੀ ਸਾਰਾ ਮੈਂ ਰਿਵਿਊ ਕਰ ਦਿੱਤਾ ਵਾ ਤੇ ਹੁਣ ਸਾਡੇ ਕੋਲ ਮੌਜੂਦ ਹੈ ਮੁਹੰਮਦ ਅਰਸ਼ਦ ਸਾਹਿਬ ਜਿਹਨਾਂ ਨੇ ਇਹ ਸਾਰਾ ਕੰਮ ਕਰਵਾਇਆ ਕੋਲ ਖੜੋ ਕੇ, ਔਰ ਇੱਥੇ ਦੇ ਰਹਿਸ਼ੀ ਵੀ ਆ, ਇਹਨਾਂ ਦੇ ਕੋਲੋਂ ਬਾਕੀ ਇਹਦੇ ਮਾਲੂਮਾਤ ਪੁੱਛਦੇ ਹਾਂ ਇਹਨਾਂ ਨੂੰ ਕਿੱਦਾਂ ਦਾ ਲੱਗਾ ਇਹ। ਹਾਂਜੀ ਹੁਣ ਦੱਸੋ ਜੀ। ਬਾਬਾ ਜੀ ਅਸੀਂ ਇਹਦਾ ਵਿਜਿਟ ਸ਼ੁਰੂ ਕੀਤਾ, ਅਕਾਲ ਬੰਗਲੇ ਤੋਂ ਸ਼ੁਰੂ ਹੋਏ ਹਾਂ। ਅੱਛਾ ਜੀ। ਬੂਰੇ ਤੱਕ, ਵਿਹਾੜੀ ਤੱਕ, ਚੰਨੂ ਤੱਕ, ਤਹਿਸੀਲ ਸਾਹੀਵਾਲ ਸਾਰੀ ਫਿਰੀ, ਜਿੰਨੇ ਫਰੇਮ ਵੇਖੇ ਨਾ ਸਭ ਤੋਂ ਟਾਪ 'ਤੇ ਸਾਨੂੰ ਇਹ ਨਜ਼ਰ ਆਇਆ। ਜਿੰਨੇ ਵੀ ਅਸੀਂ ਬਾਕੀ ਚੈੱਕ ਕੀਤੇ ਉਹ ਸਾਰਿਆਂ ਨੂੰ ਪਹਿਲੇ ਨੰਬਰ 'ਤੇ ਇਹ ਗਿਆ ਵਾ ਮਾਸ਼ਾਅੱਲਾ, ਹਰ ਲਿਹਾਜ਼ ਨਾਲ ਹੀ ਕੁਆਲਿਟੀ ਵਾਈਜ਼ ਜਿਹੜੇ ਪੇਅਰ ਆਉਂਦੇ ਉਹ ਵੀ ਪੂਰੇ ਆਉਂਦੇ ਆ। ਹਾਂਜੀ। ਤੇ ਜਿਹੜੀ ਇਹਨਾਂ ਦੀ ਪਲੇਟਾਂ ਦੀ ਲੱਗੀ ਹੋਈ ਆ, ਉਚਾਈ ਨੁਆਈ ਉਹ ਵੀ ਪੂਰੀ ਆ, ਇਹਦੇ 'ਚ ਕੋਈ ਕਮੀ ਨਹੀਂ ਹੈਗੀ। ਤੇ ਪਲੇਟ ਕਿੰਨੇ ਵਾਰਡ ਦੀ ਲੱਗੀ ਭਲਾ ਜੀ? ਇਹ ਪਲੇਟ ਲੱਗੀ ਜੀ 585 ਵਾਰਡ ਦੀ, 42 ਪਲੇਟਾਂ ਲੱਗੀਆਂ। ਪਹਿਲੇ ਅਸੀਂ 36 ਲਾਈਆਂ ਸੀਗੀਆਂ, 36 ਨਾਲ ਪ੍ਰੈਸ਼ਰ ਪੂਰਾ ਸੀ ਪਰ ਜਿੰਨਾ ਹੋਣਾ ਚਾਹੀਦਾ ਸੀ ਉਹਨਾਂ ਨੇ ਸੀ, ਫਿਰ ਅਸੀਂ 42 ਕੀਤੀਆਂ। ਹੁਣ ਮਾਸ਼ਾਅੱਲਾ ਐਂ ਡੰਡਾ ਸਰਵਿਸ ਪਾਣੀ ਆ, ਇਨਸ਼ਾਅੱਲਾ ਜ਼ਿਮੀਦਾਰ ਨੂੰ ਘਾਟਾ ਹੀ ਕੋਈ ਨਹੀਂ ਇਹਦੇ 'ਚ। ਜਿਹੜੇ ਹੁਣ ਜ਼ਿਮੀਦਾਰ 3-4 ਮੁਰੱਬਿਆਂ ਦਾ ਜ਼ਿਮੀਦਾਰਾ ਕਰਦੇ, ਉਹਨਾਂ ਦਾ ਆਪਣਾ ਟੂ ਵਾਲਾ, ਹਾਂਜੀ, ਉਹ ਮਹੀਨੇ ਦਾ 6-7 ਲੱਖ ਰੁਪਈਆ ਬਿੱਲ ਭਰਦੇ ਆ। ਮੈਂ ਕਹਿੰਦਾ ਉਹਨਾਂ ਨੂੰ ਟੀਵੀ ਲੱਗੀ ਹੋਈ ਆ, ਟੀਵੀ ਉਹਨਾਂ ਨੂੰ ਕੈਂਸਰ ਤੇ ਟੀਵੀ ਦੋਵੇਂ ਰਲ ਕੇ ਲੱਗੀਆਂ ਹੋਈਆਂ। ਚੌਰ ਸਾਹਿਬ ਇਹ ਕੰਮ ਕਰ ਲੈਣਗੇ ਤੇ ਬਚ ਜਾਣਗੇ, ਉਹਨਾਂ ਦੇ ਬੱਚੇ ਵੀ ਕੰਮ ਬਚ ਜਾਣਗੇ। ਸਮਝ ਲੱਗੀ ਗੱਲ ਦੀ? ਇਹ ਤੇ ਜਿਵੇਂ ਟੂਟੀ ਨੀ ਲਾਈ ਦੀ ਖੂਨ ਨੂੰ, ਬੋਤਲ ਲਾਈ ਦੀ ਆ, ਬਿਜਲੀ ਦਾ ਇਹ ਹਿਸਾਬ ਆ। ਤੇ ਇਹ ਚੌਰ ਸਾਹਿਬ ਦੋ ਮੁਰੱਬਿਆਂ ਦੇ ਵਿੱਚ ਇਹ ਲੱਗਾ ਹੋਵੇ ਨਾ ਤੇ ਇਹ ਨਹੀਂ ਲਈਦਾ, ਜੋ ਮਰਜ਼ੀ ਬੀਜੀ ਆ। ਟੋਟਲ ਤੁਸੀਂ ਇਹ ਲਾ ਲਓ 42 ਪਲੇਟਾਂ, ਤਕਰੀਬਨ 23 ਹਜ਼ਾਰ ਨੂੰ ਪਲੇਟ ਪਈ ਆ। ਤੇ ਬਾਕੀ 3 ਕੁ ਲੱਖ ਦਾ ਬੋਰ ਹੋਇਆ ਵਾ, 2.5-3 ਲੱਖ ਦਾ ਦੂਸਰਾ, ਇਹ 22-23 ਲੱਖ ਚ ਸੌਦਾ ਤਿਆਰ ਹੋਇਆ ਜੀ। 22-23 ਲੱਖ ਇੱਕ ਵਾਰੀ ਲਾ ਕੇ ਜ਼ਿਮੀਦਾਰ ਸਕੂਨ ਚ ਤਾਂ ਹੋ ਜਾਂਦਾ, ਸਕੂਨ ਚ ਨਹੀਂ ਸਾਰੀ ਜ਼ਿੰਦਗੀ ਸਕੂਨ ਚ, ਆਉਣ ਵਾਲੇ ਬੱਚੇ ਵੀ ਸਕੂਨ ਚ। ਅੱਛਾ, ਮੈਂ ਦੇਖਣ ਵਾਲਿਆਂ ਨਾਲ ਗੱਲ ਕਰਦਾ ਕਿ ਜੇ ਅਕਸਰ ਅਸੀਂ ਵੀ ਦੇਖਿਆ ਲੱਗੇ ਨਾ ਕਿ ਹਨੇਰੀਆਂ ਦੇ ਨਾਲ ਉੜ ਜਾਂਦੇ ਆ, ਲੇਕਿਨ ਉਹਨਾਂ ਦੇ ਫਰੇਮ ਸਟਰਕਚਰ ਹੋਰ ਤਰ੍ਹਾਂ ਦੇ ਹੁੰਦੇ ਆ, ਲੇਕਿਨ ਇਹ ਜਿਹੜਾ ਫਰੇਮ ਸਟਰਕਚਰ ਅਸੀਂ ਤੁਹਾਨੂੰ ਪਹਿਲੇ ਦਿਖਾ ਦਿੱਤਾ ਵਾ ਉਹਦੇ ਬਾਰੇ ਅਸੀਂ ਇਹਨਾਂ ਦੇ ਕੋਲ ਪੁੱਛਦੇ ਆ, ਉਹਦੇ ਬਾਰੇ ਇਹ ਦੱਸਣਗੇ ਕਿੱਦਾਂ ਦਾ ਲੱਗਾ ਇਹਨਾਂ ਨੂੰ। ਬਾਬਾ ਜੀ ਅਸੀਂ ਟਰਾਲੀਆਂ ਵਾਲੇ ਵੀ ਵੇਖੇ ਆ, ਉਹ ਵੀ ਖਿਲਰੇ ਹਨੇਰੀਆਂ ਨਾਲ ਵੇਖੇ ਆ। ਅਸੀਂ ਦੂਸਰੇ ਫਰੇਮ ਵੀ ਵੇਖੇ, ਉਹ ਵੀ ਹਨੇਰੀਆਂ ਨਾਲ ਖਿਲਰੇ ਵੇਖੇ ਆ। ਇੱਥੇ 3-4 ਹਨੇਰੀਆਂ ਆ ਚੁੱਕੀਆਂ ਵਾ, ਇਸ ਫਰੇਮ ਤੇ 3-4 ਹਨੇਰੀਆਂ ਜਿੱਦਣ ਲੱਗਾ ਵਾ, 2 ਦਿਨ ਸੀ ਲੱਗੇ ਨੂੰ ਫਿਰ ਹਨੇਰੀ ਆਈ ਆ। ਇਹਦਾ ਕੋਈ ਸ਼ੈ ਇਹਦੀ ਨਹੀਂ ਹਿੱਲੀ, ਸਮਝ ਲੱਗੀ? ਇਹਨੂੰ ਜਵਾਕ ਵੀ ਭਜਾਈ ਫਿਰੇ ਤਾਂ ਵੀ ਫਿਰਦਾ ਵਾ, ਤੇ ਭਾਵੇਂ ਜਿੰਨੀ ਮਰਜ਼ੀ ਹਨੇਰੀ ਆਈ ਜਾਵੇ ਇਹਨੂੰ ਕੋਈ ਚੱਕਰ ਨਹੀਂ। ਸਮਝ ਲੱਗੀ ਗੱਲ ਦੀ? ਇਹ ਲਾਗਤ ਇਹਦੀ ਹੈਗੀ ਆ ਇਸ ਵੇਲੇ 5 ਲੱਖ ਰੁਪਈਆ, ਤੁਸੀਂ 3 ਲੱਖ ਦਾ ਤਿਆਰ ਕਰਾਉਣਾ ਤਾਂ ਵੀ ਹੋ ਜਾਊਗਾ, ਤੁਸੀਂ 6 ਲੱਖ ਵਾਲਾ ਤਿਆਰ ਕਰਾਉਣਾ ਤਾਂ ਵੀ ਹੋ ਜਾਊਗਾ। ਸਹੀ ਸਮਝ ਲੱਗੀ? ਇਹਦੀ ਟੈਨਸ਼ਨ ਕੋਈ ਨਹੀਂ। ਅੱਛਾ ਜੀ, ਇਹਦੇ ਨਾਲ ਹੀ ਅਸੀਂ ਸਾਰੀਆਂ ਗੱਲਾਂ ਬਾਤਾਂ ਪੁੱਛ ਲਈਆਂ ਭਾਈ ਅਰਸ਼ਦ ਸਾਹਿਬ ਕੋ ਵੀ। ਬਾਕੀ ਮੈਂ ਗੱਲ ਕਰਨ ਲੱਗਾ ਜਿਹੜਾ ਫਰੇਮ ਸਟਰਕਚਰ ਦੇ ਬਾਰੇ, ਜਿਹਨੇ ਵੀ ਕੋਈ ਮਾਲੂਮਾਤ ਲੈਣੀ ਜਾਂ ਜਿਹਨੇ ਵੀ ਬਣਾਉਣਾ ਵਾ, ਉਹ ਸਾਡੇ ਅਸੀਂ ਸਕਰੀਨ ਦੇ ਵਿੱਚ ਨੰਬਰ ਚਲਾ ਦਿਆਂਗੇ, ਇੰਜੀਨੀਅਰ ਅਬਦੁਲ ਗਫੂਰ ਸਾਹਿਬ ਉਹਨਾਂ ਦੇ ਨਾਲ ਤੁਸੀਂ ਰਾਬਤਾ ਕਰ ਸਕਦੇ ਹਾਂ, 112 ਔਰ ਵਟਸਐਪ ਤੇ ਵੀ ਤੁਸੀਂ ਰਾਬਤਾ ਕਰ ਸਕਦੇ ਆ। ਜਿੱਥੇ ਜਿੱਥੇ ਵੀ ਤੁਸੀਂ ਦੇਖਣ ਦੇ, ਪਾਕਿਸਤਾਨ 'ਚ ਬੈਠੇ, ਇੰਡੀਆ 'ਚ ਬੈਠੇ, ਜਿੱਥੇ ਵੀ ਤੁਸੀਂ ਦੇਖਣ ਦੇ ਆ, ਔਰ ਤੁਸੀਂ ਇੱਥੇ ਵਟਸਐਪ ਦੇ ਥਰੂ ਵੀ ਰਾਬਤਾ ਕਰ ਸਕਦੇ ਆ। ਉਹ ਕੋਈ ਵੀ ਮਾਲੂਮਾਤ ਲੈਣੀ ਆ, ਕੋਈ ਵੀ ਫਰੇਮ ਸਟਰਕਚਰ ਕਿਸੇ ਨੇ ਬਣਾਉਣਾ ਵਾ, ਉਹਦੇ ਵਾਸਤੇ ਵੀ ਸਾਰਾ ਚੀਜ਼ ਉਹ ਦੱਸਣਗੇ ਤੁਹਾਨੂੰ, ਗੱਲਬਾਤ ਕਰਨਗੇ, ਮਾਲੂਮਾਤ ਮਿਲ ਸਕਦੀ ਸਾਰੀ ਟੋਟਲ। ਤੇ ਇਹਦੇ ਨਾਲ ਹੀ ਹੁਣ ਸਾਨੂੰ ਤੇ ਸਾਡੀ ਟੀਮ ਨੂੰ ਦਿਓ ਇਜਾਜ਼ਤ, ਅੱਲਾ ਨੇ ਕਿਹਾ। ਓਕੇ, ਅੱਲਾ ਹਾਫਿਜ਼।